वाहिगुरु जी का खालसा, वाहिगुरु जी की फतेह। आओ अज आपां बीबी रंग कौर दी साखी विचारीए। होलियां उतर आईयां सन, होले महल्ले विच अजे चोखे दिन रहिंदे सी। धन गुरु गोबिंद सिंह जी महाराज दे मसंदा ने पिंडां विच फिर के संगतां नूं दस्या कि इस साल दा होला महला बहुत वड्डा लगेगा, सब माई भाई हुम हुमा के पुज्जण। मालवे दे एक पिंड विचों बहुत सारी संगत एक वड्डा संग बन के गुरु जी दे दर्शन करन वास्ते तैयार होई। संग दे विच मर्दां नालों इस्त्रियां दी गिणती बहुत सी। उस नगर विच एक बीबी रंग कौर रहिंदी सी। वह बड़ी शांत दिल, सुगड़, सुचज्जी ते सुंदर सी। वह अपने पति दी बहुत सेवा करिया करदी सी। अपने पति तो बिना बाकी मर्दां नूं बाप जां भाई समझदी सी। उहदा पति नाल प्यार भी रब वर्गा सी। उसदा पति भी चंगा नेक सी। उह भी रंग कौर नाल कदी नाराज ना हुंदा। परमात्मा दी खेड उहनां दे घर अजे वाल नहीं सी खेडिया। रंग कौर नूं बहुत चाह सी कि उह भी बच्चे दी मां बणे, उसनूं खड़ावे ते लाड नाल पाले। 7 साल ब्याह होए नूं हो गए पर उहदी गोदी वाल ना खेडिया। कई वार वह घबरा जांदी ते अपने पति प्यारे नूं आखदी, स्वामी जी शायद वाहिगुरु नूं इह मंजूर नहीं कि किसे बच्चे दी मां बणा, इस वास्ते तुसी कोई होर ब्याह करा लवो, मैं तुसां दी सेवा करदी रहां। पर उसदा सियाणा पति उसनूं इहो उत्तर दे छड्डदा रिहा, हे रंग कौरे, जे भागां विच बच्चा है तां तेरे कोलों मिल जावेगा, मैं होर ब्याह नहीं कराउणा। पिंड दीआं सियाणियां इस्त्रियां ते रंग कौर दीआं सहेलियां ने इह पक्का फैसला कीता कि इस वार उह रंग कौर नूं जरूर होले महल्ले उत्ते नाल लै के जाणगीआं। उह इकट्ठियां हो के रंग कौर दे कोल अपड़ियां। उन्हां विच्चों इक प्रताप कौर ने गल छेड़ी। उसने कहा, भैण रंग कौरे, इस वार संग दे नाल तूं भी आनंदपुर चल, सतगुरु जी दे दर्शन कर, शायद तेरे उत्ते गुरां दी मेहर हो जावे। गुरु जी तेरे बदले अकाल पुरख अगे अरदास करनगे, तेरे घर भी रौनक हो जावेगी। सियाणे आखदे ने बालां तो बिना घर सुन्ना हुंदा है। रंग कौर कहण लगी, भैण जी मैं घर ही चंगी हाँ, मेरा गुरु, मेरा परमेश्वर, मेरा देवता, सब कुछ मेरा पति है। मैं तां इसे दे चरणा दी सेवा करनी है, जे वाहिगुरु नूं मंजूर है तां आपे बालक बख्श देवेगा। बालक दे मंगण वास्ते ऐसे बजुर्गां कोल नहीं जाना, पंध लम्मेरा है, मैथों होना ने। प्रताप कौर कहण लगी, बरकतां वाले गुरु हन, उन्हां दे दर्शन करन नाल जन्म मरण दा गेड मुक जांदा है। गुरु जी दे दर्शन दुर्लभ हन, जरूर चल संग नाल, गुरु मेहर करेगा, लम्मेरा पंध मुक जावेगा, पंध दी चिंता ना कर। 2 घंटे दी लम्मी बहस पिछों रंग कौर नूं मना ही लिया कि वह संग नाल चलेगी, पर अपने पति कोलों आग्या हासिल करके पति नूं नाराज करके नहीं जावेगी। रात नूं जदों उहदा पति घर आया, प्यार दी सेज उत्ते बैठिया होया, उसने अपने पति नूं आख्या, स्वामी जी श्री आनंदपुर साहिब होला महला होना है, अपने पिंडों दर्शना वास्ते भारी संग चलिया है। प्रताप कौर, चाची लक्ष्मी, चाची तारावती आईयां सन, वह नाल चलण लई आखदियां हन, दसो तुसां दी की सलाह है। प्यारी रंग कौर, मेरी सलाह तेरे नाल है, खुशी नाल जा, गुरु जी दे दर्शन कर आ, दर्शन करने चंगे हन, यह उसदे पति ने जवाब दिता। आप नाल चलो, दोवें चलिए, इकली नहीं जाना, मेरा दिल डरदा है। चंगा, मैं भी नाल चलदा हाँ, यह आख के रंग कौर दे पति ने उसनों श्री आनंदपुर साहिब संग नाल चलन की खुल दे दिती। आप भी नाल तैयार होया। उसदे पति ने कहा, चल भागां वालीए, गुरु दे दर्शन कीतियां शायद साडे पापी मना दी मैल उतर जावे। जन्म जन्म दी मैल नाल ये काला शाह होया है,
ਗੁਰੂ ਦੇ ਦਰਸ਼ਨ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੇ ਹਨ। ਪੂਰਬਲੇ ਚੰਗੇ ਕਰਮਾਂ ਦਾ ਫਲ ਹੈ ਕਿ ਅੱਜ ਸੰਗ ਨੇ ਗੁਰੂ ਦਰਸ਼ਨਾਂ ਵਾਸਤੇ ਪ੍ਰੇਰਿਆ ਹੈ। ਚੱਲੋ ਅਤੇ ਖੁਸ਼ੀ ਨਾਲ ਚੱਲੋ, ਹਿਰਦੇ ਵਿੱਚ ਗੁਰੂ ਪਿਆਰ ਨੂੰ ਥਾਂ ਦੇਵੋ। ਸੰਗ ਦੇ ਨਾਲ ਰੰਗ ਕੌਰ ਤੁਰ ਪਈ। ਉਹ ਸੱਚਮੁੱਚ ਭਗਤੀ ਭਾਵ ਵਿੱਚ ਰੰਗੀ ਹੋਈ ਇਸਤਰੀ ਸੀ। ਗੁਰੂ ਜਸ ਕਰਦੀ ਹੋਈ ਸੰਗ ਨੂੰ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਈ। ਸ਼੍ਰੀ ਅਨੰਦਪੁਰ ਉਸ ਵੇਲੇ ਸੱਚਮੁੱਚ ਆਨੰਦ ਦੀ ਨਗਰੀ ਸੀ। 9 ਨਿਧੀਆਂ ਅਤੇ 12 ਸਿੱਧੀਆਂ ਦੀ ਬਾਰਿਸ਼ ਹੁੰਦੀ ਸੀ। ਵਾਹਿਗੁਰੂ ਦੀ ਮਿੱਠੀ ਮਿੱਠੀ ਫੁਹਾਰ ਪੈਂਦੀ ਰਹਿੰਦੀ ਸੀ। ਭਾਵੀ ਪਪੀਹੇ ਵੱਤ ਸਿੱਖ ਅੰਮ੍ਰਿਤ ਰਸ ਪੀਂਦੇ ਅਤੇ ਅਮਰ ਹੁੰਦੇ ਜਾਂਦੇ ਸਨ। ਸਤਿਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ। ਚੱਕਰਵਰਤੀ ਪਾਤਸ਼ਾਹ ਦੀ ਤਰ੍ਹਾਂ ਜਗਤ ਦੇ ਮਲਾਹ ਨਾਮ ਅਤੇ ਬਹਾਦਰੀ ਦੇ ਪ੍ਰਵਾਹ ਸੰਘਾਸਣ ਉੱਤੇ ਬਿਰਾਜਮਾਨ ਸਨ। ਸੰਗਤਾਂ ਦੀ ਬਹੁਤ ਭੀੜ ਸੀ। ਲੰਮੀਆਂ ਲੰਮੀਆਂ ਕਤਾਰਾਂ ਬਣੀਆਂ ਹੋਈਆਂ ਸਨ ਕਿ ਇੱਕ ਦੂਜੇ ਦੇ ਪਿੱਛੇ ਖਲੋ ਕੇ ਵਾਰੀ ਵਾਰੀ ਦਰਸ਼ਨ ਕਰਨ। ਦੂਰੋਂ ਹੀ ਰੰਗ ਕੌਰ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ। ਮਨ ਮੋਹਨੀ ਮੂਰਤ ਪਿਆਰੀ ਸੂਰਤ ਦੀਆਂ ਅਲਾਹੀ ਕਿਰਨਾਂ ਨਵੇਂ ਜੀਵਨ ਦਾ ਛਿੱਟਾ ਦੇ ਰਹੀਆਂ ਦੇਖੀਆਂ ਤਾਂ ਬੇਸੁੱਧ ਹੋ ਗਈ। ਰੰਗ ਕੌਰ ਤਾਂ ਰੰਗ ਵਿੱਚ ਰੱਤੀ ਗਈ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਨਾਮ ਦੀ ਖੁਮਾਰੀ ਚੜ੍ਹ ਗਈ। ਧੰਨ ਗੁਰੂ ਆਖਦੀ ਹੋਈ ਰੰਗ ਕੌਰ ਇੱਕ ਥੜੇ ਉੱਪਰ ਬੈਠ ਗਈ। ਇਹ ਖਿਆਲ ਕਰਕੇ ਕਿ ਅਜੇ ਭੀੜ ਹੈ, ਭੀੜ ਹਟਣ ਉੱਤੇ ਉਹ ਦਰਸ਼ਨ ਕਰੇਗੀ। ਬੈਠੀ ਬੈਠੀ ਦੀ ਸਮਾਧੀ ਲੱਗ ਗਈ। ਧੰਨ ਗੁਰੂ ਜੀਭਾ ਰੱਟਦੀ ਰਹੀ। ਗੁਰੂ ਜੀ ਦੇ ਚਰਨ ਕਮਲਾਂ ਨਾਲ ਉੱਥੇ ਹੀ ਲਿਵ ਜੁੜ ਗਈ। ਸਾਰੇ ਸਾਥੀ ਅੱਗੇ ਚਲੇ ਗਏ। ਰੰਗ ਕੌਰ ਦੇ ਪਤੀ ਨੇ ਵੀ ਖਿਆਲ ਨਾ ਕੀਤਾ, ਉਹ ਵੀ ਅੱਗੇ ਤੁਰ ਗਿਆ। ਰੰਗ ਕੌਰ ਦੇ ਸਾਥੀ ਸੰਗ ਨੇ ਜਾ ਗੁਰ ਚਰਨਾਂ ਉੱਤੇ ਮੱਥਾ ਟੇਕ ਲਿਆ। ਗੁਰੂ ਜੀ ਵਾਸਤੇ ਲਿਆਂਦੀਆਂ ਹੋਈਆਂ ਪ੍ਰੇਮ ਭੇਟਾਵਾਂ ਚੜ੍ਹਾ ਦਿੱਤੀਆਂ ਤਾਂ ਸਤਿਗੁਰੂ ਜੀ ਨੇ ਉਹਨਾਂ ਵਿੱਚੋਂ ਇੱਕ ਪ੍ਰੇਮਣ ਮਾਈ ਨੂੰ ਪੁੱਛਿਆ, ਮਾਤਾ ਜੀਓ, ਜਿਸ ਰੰਗ ਕੌਰ ਨੂੰ ਮੱਲੋ ਮੱਲੀ ਲਿਆਏ ਸੀ ਉਹ ਕਿੱਥੇ ਹੈ? ਅੰਤਰਜਾਮੀ ਚੋਜੀ ਪਿਤਾ ਕਲਗੀਆਂ ਵਾਲੇ ਸਤਿਗੁਰੂ ਜਾਣਦੇ ਤਾਂ ਸਭ ਕੁਛ ਸਨ, ਪਰ ਆਪਣੇ ਜੁੰਮੇ ਕੋਈ ਗੱਲ ਨਾ ਲੈਂਦਿਆਂ ਹੋਇਆਂ ਉਹਨਾਂ ਨੇ ਪੁੱਛਿਆ, ਸਤਿਗੁਰੂ ਜੀ ਨਾਲ ਹੀ ਆਈ ਸੀ, ਕਿਤੇ ਭੁੱਲ ਨਾ ਗਈ ਹੋਵੇ, ਮੈਂ ਦੇਖ ਕੇ ਲਿਆਉਂਦੀ ਹਾਂ। ਉਸ ਮਾਈ ਨੇ ਉੱਤਰ ਦਿੱਤਾ, ਉਹ ਸੱਚਮੁੱਚ ਭੁੱਲ ਗਈ ਹੈ, ਆਪਣੇ ਆਪ ਨੂੰ ਵੀ ਭੁੱਲ ਗਈ ਹੈ। ਰੰਗ ਕੌਰ ਰੱਤੀ ਗਈ ਹੈ, ਉਹ ਵਾਹਿਗੁਰੂ ਦੇ ਸਿਮਰਨ ਵਿੱਚ ਗਵਾਚ ਗਈ ਹੈ। ਪਤੀਵਰਤਾ ਇਸਤਰੀ ਉਹ ਦੇਵੀ ਰੂਪ ਹੈ, ਚਲੋ ਮੈਂ ਆਪ ਜਾ ਕੇ ਲੱਭ ਲੈਂਦਾ ਹਾਂ, ਉਹ ਇੱਥੇ ਆ ਨਹੀਂ ਸਕਦੀ। ਇਹ ਆਖ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਿੰਘਾਸਣ ਤੋਂ ਉੱਠੇ। ਸੰਗਤ ਹੈਰਾਨ ਸੀ, ਰੰਗ ਕੌਰ ਦਾ ਸਾਥੀ ਸੰਗ ਪਰੇਸ਼ਾਨ ਸੀ ਕਿ ਰੰਗ ਕੌਰ ਕਿੱਧਰ ਗਈ, ਉਸਨੂੰ ਕੀ ਹੋ ਗਿਆ? ਸਤਿਗੁਰੂ ਆਪ ਭਾਲਣ ਚੱਲੇ ਹਨ। ਦੀਨ ਦਿਆਲ ਦਇਆ ਦੇ ਰੂਪ ਕਿਰਪਾ ਨਿਧਾਨ ਪਹੁੰਚ ਗਏ ਉਸ ਥਾਂ ਜਿੱਥੇ ਰੰਗ ਕੌਰ ਚੌਂਕੜਾ ਮਾਰ ਕੇ ਬੈਠੀ ਸੀ। ਉਹ ਹੌਲੀ ਹੌਲੀ ਜਪ ਕਰੀ ਜਾਂਦੀ ਸੀ। ਸੱਚੀ ਲਿਵ ਨੇ, ਸੱਚੇ ਸਿਮਰਨ ਨੇ ਕਲਗੀਆਂ ਵਾਲੇ ਪਿਤਾ ਨੂੰ ਆਪਣੇ ਵੱਲ ਖਿੱਚ ਲਿਆ, ਪਿਆਰ ਦੀ ਡੋਰੀ ਨਾਲ ਆਪਣੇ ਨੇੜੇ ਲੈ ਆਂਦਾ। ਗੁਰੂ ਜੀ ਨੇ ਕੋਲ ਆ ਫੁਰਮਾਇਆ, ਹੇ ਬੀਬੀ ਰੰਗ ਕੌਰ, ਉੱਠ ਦੇਖ, ਤੇਰੀ ਭਗਤੀ ਕਬੂਲ ਹੋਈ, ਤੂੰ ਨਿਹਾਲ ਨਿਹਾਲ ਨਿਹਾਲ। ਸੱਚੇ ਸਤਿਗੁਰਾਂ ਨੇ 3 ਵਾਰ ਮੁੱਖ ਤੋਂ ਨਿਹਾਲ ਨਿਹਾਲ ਆਖਿਆ ਤਾਂ ਰੰਗ ਕੌਰ ਦੇ ਨੈਣ ਖੁੱਲ੍ਹੇ। ਉਹ ਸੱਚਮੁੱਚ ਨਿਹਾਲ ਹੋ ਗਈ। ਉਸ ਨੂੰ ਅੰਦਰ ਬਾਹਰ ਪਰਮਾਤਮਾ ਹੀ ਪਰਮਾਤਮਾ ਦਿਸਣ ਲੱਗ ਪਿਆ। ਉਸਨੇ ਛੇਤੀ ਨਾਲ ਉੱਠ ਕੇ ਗੁਰੂ ਜੀ ਦੇ ਚਰਨ ਫੜ ਲਏ। ਚਰਨਾਂ ਨੂੰ ਘੁੱਟਦੀ ਹੋਈ ਅਤੇ ਨੈਣਾਂ ਵਿੱਚੋਂ ਜਲ ਵਗ ਤੁਰਿਆ। ਉਹ ਜਲ ਨਹੀਂ ਸੀ, ਹਿਰਦੇ ਦੀ ਮਾਮੂਲੀ ਮੈਲ ਸੀ ਜੋ ਕਿਸੇ ਨਾ ਕਿਸੇ ਭੁੱਲ ਕਰਕੇ ਸੀ, ਉਹ ਪਿਘਲ ਦੇ ਬਾਹਰ ਆ ਗਈ। ਉਹਦਾ ਹਿਰਦਾ ਸਾਫ਼ ਅਤੇ ਪਵਿੱਤਰ ਹੋ ਗਿਆ। ਉਹ ਸੱਚਮੁੱਚ ਨਿਹਾਲ ਹੋ ਗਈ। ਜੋ ਇਸਤਰੀ ਸੱਚੀ ਪਤੀਵਰਤਾ ਅਤੇ ਪਤੀ ਦੀ ਸੇਵਾ ਕਰਨ ਵਾਲੀ ਹੈ, ਉਹ ਪਰਮਾਤਮਾ ਅਤੇ ਗੁਰੂ ਦੀ ਭਗਤੀ ਵੀ ਕਰ ਸਕਦੀ ਹੈ। ਰੰਗ ਕੌਰ ਕੋਲ ਦੋਵੇਂ ਗੁਣ ਹਨ, ਇਉਂ ਦਾਤੇ ਨੇ ਫਰਮਾਇਆ। ਰੰਗ ਕੌਰ ਅਤੇ ਉਹਦਾ ਪਤੀ 2 ਮਹੀਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਰਹੇ ਅਤੇ ਸੇਵਾ ਕਰਦੇ ਰਹੇ। ਐਸੇ ਪ੍ਰੇਮੀਆਂ ਬਾਰੇ ਹੀ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਹਉਮੈ ਗਰਭ ਨਿਵਾਰੀਐ, ਗੁਰਮੁਖ ਹਿਰਦੈ ਗਰੀਬੀ ਆਵੈ, ਗਿਆਨਮਤੀ ਘੱਟ ਚਾਨਣਾ, ਭਰਮ ਅਗਿਆਨ ਅੰਧੇਰ ਮਿਟਾਵੈ, ਹੋਏ ਨਿਮਾਣਾ ਟਹਿ ਪਵੈ, ਦਰਗਹਿ ਮਾਣ ਨਿਮਾਣਾ ਪਾਵੈ, ਖਸਮੈ ਸੋਈ ਭਾਵਦਾ, ਖਸਮੈ ਦਾ ਜਿਸ ਭਾਣਾ ਭਾਵੈ, ਭਾਣਾ ਮੰਨੈ ਮੰਨੀਐ, ਆਪਣਾ ਭਾਣਾ ਆਪ ਮਨਾਵੈ, ਦੁਨੀਆਂ ਵਿੱਚ ਪਰਾਂ ਹੋਣਾ, ਦਾਵਾ ਛੱਡ ਰਹਿ ਲਾ ਦਾਵੈ, ਸਾਧ ਸੰਗਤ ਮਿਲ ਹੁਕਮ ਕਮਾਵੈ,
ਦੁਨੀਆ ਵਿੱਚ ਪਰਾਂ ਹੋਣਾ ਦਾਵਾ ਛੱਡ ਰਹਿ ਲਾ ਦਾਵੈ ਸਾਧ ਸੰਗਤ ਮਿਲ ਹੁਕਮ ਕਮਾਵੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।